ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਤੁਹਾਡਾ ਸਾਰਿਆਂ ਦਾ ਇਸ ਖਾਸ ਪੇਸ਼ਕਸ਼ ਦੇ ਵਿੱਚ ਸਵਾਗਤ ਹੈ ਤੇ ਗੱਲਬਾਤ ਕਰਾਂਗੇ ਯੂਕਰੇਨ ਦੇ ਬਾਰੇ। ਜਦੋਂ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ 4.4 ਕਰੋੜ ਆਬਾਦੀ ਵਾਲੇ ਆਪਣੇ ਗੁਆਂਢੀ ਦੇਸ਼ ਯੂਕਰੇਨ ਉੱਤੇ ਹਮਲਾ ਕੀਤਾ ਤਾਂ ਉਹਨਾਂ ਦਾ ਤਰਕ ਸੀ ਕਿ ਪੱਛਮੀ ਝੁਕਾਅ ਦਾ ਮਾਲਕ ਇਹ ਦੇਸ਼ ਰੂਸ ਦੇ ਲਈ ਲਗਾਤਾਰ ਖਤਰਾ ਬਣਿਆ ਹੋਇਆ ਤੇ ਰੂਸ ਉਸ ਦੀ ਮੌਜੂਦਗੀ ਦੇ ਵਿੱਚ ਸੁਰੱਖਿਅਤ ਨਹੀਂ ਰਹਿ ਸਕਦਾ, ਤਰੱਕੀ ਨਹੀਂ ਕਰ ਸਕਦਾ ਤੇ ਕਾਇਮ ਨਹੀਂ ਰਹਿ ਸਕਦਾ। ਹਾਲਾਂਕਿ ਹਫ਼ਤਿਆਂ ਦੀ ਗੋਲੀਬਾਰੀ ਤੇ ਲੱਖਾਂ ਲੋਕਾਂ ਦੇ ਉਜਾੜੇ ਤੋਂ ਬਾਅਦ ਸਵਾਲ ਕਾਇਮ ਹੈ, ਰੂਸ ਚਾਹੁੰਦਾ ਕੀ ਹੈ ਤੇ ਇਸ ਜੰਗ ਵਿੱਚੋਂ ਨਿਕਲਣ ਦਾ ਰਸਤਾ ਕੀ ਹੈ। ਰੂਸ ਦੇ ਰਾਸ਼ਟਰਪਤੀ ਆਪਣੀ ਕਾਰਵਾਈ ਬਾਰੇ ਪੱਛਮ ਦੇ ਜਵਾਬੀ ਪੈਂਤੜੇ ਤੇ ਤਕਰੀਬਨ हैरान ਹਨ। ਉਹ ਜਾਣਦੇ ਨੇ ਕਿ ਨਾਟੋ ਦੇਸ਼ ਕਦੇ ਵੀ ਯੂਕਰੇਨ ਦੀ ਧਰਤੀ ਉੱਤੇ ਪੈਰ ਨਹੀਂ ਰੱਖਣਗੇ। ਫਿਰ ਵੀ ਉਹਨਾਂ ਨੇ ਪਾਬੰਦੀਆਂ ਬਾਰੇ ਅਜਿਹੇ ਅਨੁਮਾਨ ਲਗਾਏ, ਇਹਨਾਂ ਪਾਬੰਦੀਆਂ ਦਾ ਰੂਸੀ ਆਰਥਿਕਤਾ ਉੱਪਰ ਅਸਰ ਦਿਖਣਾ ਸ਼ੁਰੂ ਹੋ ਗਿਆ। ਉਹ ਗੁੱਸੇ ਵਿੱਚ ਨੇ। ਯੂਰਪੀ ਯੂਨੀਅਨ, ਅਮਰੀਕਾ, ਬ੍ਰਿਟੇਨ ਅਤੇ ਕੈਨੇਡਾ ਨੇ ਰੂਸ ਦੀ ਆਰਥਿਕਤਾ ਨੂੰ ਕਈ ਤਰੀਕਿਆਂ ਦੇ ਨਾਲ ਨਿਸ਼ਾਨੇ ਹੇਠ ਲਿਆ। ਰੂਸ ਦੇ ਕੇਂਦਰੀ ਬੈਂਕ ਨੂੰ ਕੌਮਾਂਤਰੀ ਭੁਗਤਾਨ ਪ੍ਰਣਾਲੀ ਯਾਨੀ ਕਿ ਸਵਿਫਟ ਦੇ ਵਿੱਚੋਂ ਬਾਹਰ ਕਰ ਦਿੱਤਾ। ਰੂਸ ਦੇ ਕੇਂਦਰੀ ਬੈਂਕ ਅਤੇ ਇਸ ਦੇ ਹੋਰ ਵੱਡੇ ਬੈਂਕਾਂ ਦੀ ਸੰਪਤੀ ਨੂੰ ਫਰੀਜ਼ ਕਰ ਦਿੱਤਾ। ਰੂਸ ਦੇ ਧਨਾੜ ਪੂੰਜੀਪਤੀਆਂ ਉੱਪਰ ਸਖਤ ਪਾਬੰਦੀਆਂ ਲਗਾਈਆਂ ਗਈਆਂ ਨੇ। ਅਮਰੀਕਾ ਨੇ ਰੂਸ ਤੋਂ ਕੱਚੇ ਤੇਲ ਦੇ ਆਯਾਤ ਉੱਤੇ ਪਾਬੰਦੀ ਲਗਾ ਦਿੱਤੀ ਹੈ। ਯੂਰਪੀ ਯੂਨੀਅਨ ਰੂਸ ਦੇ ਤੇਲ ਉੱਪਰ ਆਪਣੀ ਨਿਰਭਰਤਾ ਪੜਾਅਵਾਰ ਘਟਾਉਣ ਬਾਰੇ ਸੋਚ ਰਿਹਾ ਹੈ। ਬ੍ਰਿਟੇਨ ਇਸ ਸਾਲ ਦੇ ਅੰਤ ਤੱਕ ਰੂਸ ਤੋਂ ਤੇਲ ਮੰਗਵਾਉਣਾ ਬੰਦ ਕਰਨ ਜਾ ਰਿਹਾ ਹੈ। ਜਰਮਨੀ ਨੇ ਰੂਸ ਤੋਂ ਕੁਦਰਤੀ ਗੈਸ ਹਾਸਲ ਕਰਨ ਦੇ ਲਈ ਮਹੱਤਵਕਾਂਸ਼ੀ ਨੋਰਡ ਸਟ੍ਰੀਮ 2 ਪਾਈਪਲਾਈਨ ਦੀ ਮਨਜ਼ੂਰੀ ਨੂੰ ਰੋਕ ਦਿੱਤਾ। ਯੂਰਪੀ ਯੂਨੀਅਨ, ਬ੍ਰਿਟੇਨ ਤੇ ਕੈਨੇਡਾ ਨੇ ਰੂਸੀ ਹਵਾਈ ਜਹਾਜ਼ਾਂ ਨੂੰ ਆਪਣੇ ਆਕਾਸ਼ ਵਿੱਚੋਂ ਲੰਘਣ ਉੱਤੇ ਰੋਕ ਲਗਾ ਦਿੱਤੀ ਹੈ ਤੇ ਰੂਸ ਦੇ ਰਾਸ਼ਟਰਪਤੀ ਪੁਤਿਨ, ਵਿਦੇਸ਼ ਮੰਤਰੀ ਸਰਗੇ ਲਾਵਰੋਵ ਅਤੇ ਹੋਰ ਲੋਕਾਂ ਉੱਪਰ ਨਿੱਜੀ ਤੇ ਕਾਰੋਬਾਰੀ ਪਾਬੰਦੀਆਂ ਲਗਾਈਆਂ। ਰੂਸ ਦੇ ਰਾਸ਼ਟਰਪਤੀ ਜਾਣਦੇ ਨੇ ਕਿ ਯੂਕਰੇਨ ਨਾਲ ਕਿਸੇ ਵੀ ਸ਼ਾਂਤੀ ਸਮਝੌਤੇ ਦੇ ਨਾਲ ਇਹ ਪਾਬੰਦੀਆਂ ਖਤਮ ਨਹੀਂ ਹੋਣ ਵਾਲੀਆਂ। ਇਸ ਦੇ ਉਲਟ ਉਹਨਾਂ ਨੇ ਜੰਗ ਦਾ ਵਿਰੋਧ ਕਰਨ ਵਾਲਿਆਂ ਰੂਸੀ ਨਾਗਰਿਕਾਂ ਉਹਨਾਂ ਦੇ ਖਿਲਾਫ ਵੀ ਮੋਰਚਾ ਜਿਹੜਾ ਖੋਲ ਕੇ ਰੱਖ ਦਿੱਤਾ। ਯੂਕੇ ਦੇ ਸਿਹਤ ਮੰਤਰੀ ਸਾਜਿਦ ਜਾਵਿਦ ਨੇ ਰੂਸ ਦੇ ਰਾਸ਼ਟਰਪਤੀ ਪੁਤਿਨ ਬਾਰੇ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਦੀ ਸੁਰ ਦੇ ਵਿੱਚ ਸੁਰ ਮਿਲਾਈ ਹੈ। ਉਹਨਾਂ ਨੇ ਕਿਹਾ ਕਿ ਜੰਗੀ ਅਪਰਾਧੀ ਹੈ ਪੁਤਿਨ। ਦੂਜੇ ਪਾਸੇ ਰੂਸ ਨੇ ਕਿਹਾ ਕਿ ਯੂਕਰੇਨ ਨਾਲ ਗੱਲਬਾਤ ਅੱਗੇ ਵਧ ਰਹੀ ਹੈ। ਰੂਸੀ ਨੁਮਾਇੰਦੇ ਨੇ ਕਿਹਾ ਕਿ ਯੂਕਰੇਨ ਨਾਟੋ ਦਾ ਮੈਂਬਰ ਬਣਨ ਤੋਂ ਅਤੇ ਗੁੱਟ ਨਿਰਲੇਪ ਰਹਿਣ ਬਾਰੇ ਲਗਭਗ ਸਹਿਮਤ ਹੋ ਰਿਹਾ ਹੈ। ਉਧਰ ਲੜਾਈ ਮਾਰੀਉਪੋਲ ਸ਼ਹਿਰ ਦੇ ਕੇਂਦਰ ਤੱਕ ਵੱਧ ਗਈ ਹੈ। ਸ਼ਹਿਰ ਜੰਗੀ ਤਬਾਹੀ ਦਾ ਮੰਜ਼ਰ ਬਣ ਰਿਹਾ, ਜਿੱਥੇ ਵੱਡੀਆਂ ਇਮਾਰਤਾਂ ਢਹਿ ਢੇਰੀ ਹੋ ਰਹੀਆਂ ਨੇ, ਸ਼ਾਪਿੰਗ ਮਾਲ ਢਹਿ ਢੇਰੀ ਹੋ ਰਹੇ ਨੇ, ਲੋਕਾਂ ਨੂੰ ਉੱਥੋਂ ਸੁਰੱਖਿਅਤ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਇਸ ਵਿਚਕਾਰ ਰੂਸ ਦੇ ਰਾਸ਼ਟਰਪਤੀ ਪੁਤਿਨ ਇਹ ਕਹਿ ਰਹੇ ਨੇ ਕਿ ਮੈਂ ਦੂਜੇ ਦੇਸ਼ਾਂ ਦੇ ਪ੍ਰਧਾਨਾਂ ਨੂੰ ਬਲੈਕ ਲਿਸਟ ਕਰ ਰਿਹਾ। 313 ਤੋਂ ਵੱਧ ਪ੍ਰਧਾਨਾਂ ਨੂੰ ਬਲੈਕ ਲਿਸਟ ਕਰ ਦਿੱਤਾ ਗਿਆ। ਬਲੈਕ ਲਿਸਟ ਹੋਣ ਤੋਂ ਬਾਅਦ ਹੁਣ ਉਹਨਾਂ ਨੇ ਕਿਹਾ ਕਿ ਹੋਰ ਵੀ ਪਾਬੰਦੀਆਂ ਲਗਾਈਆਂ ਜਾਣਗੀਆਂ। ਹੁਣ ਇਹ 2 ਵੇ ਸਟਰੀਟ ਹੈ, 1 ਵੇ ਸਟਰੀਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਤਿਨ ਦੇ ਵੱਲੋਂ ਕਿਹਾ ਜਾ ਰਿਹਾ ਮਾਈ ਵੇ ਔਰ ਹਾਈਵੇ, ਪਰ ਇਹ ਕਿਸੇ ਵੀ ਦੇਸ਼ ਦੀ ਸਿਆਸਤ ਦੇ ਵਿੱਚ ਇਹ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਐਕਸੈਪਟੇਬਲ ਨਹੀਂ ਹੈਗੀਆਂ। ਇਸੇ ਕਰਕੇ ਹੁਣ ਦੇਖਣਾ ਇਹ ਬਣਦਾ ਕਿ ਅੱਗੇ ਕੀ ਕਰਦੇ ਨੇ, ਪਰ ਬਾਈਡਨ ਨੇ ਬਹੁਤ ਵੱਡਾ ਤੰਜ ਕੱਸਿਆ ਪੁਤਿਨ ਦੇ ਉੱਤੇ। Now you have Ireland and Great Britain and the Republic standing together against a murderous dictator, a pure thug who is waging an immoral war against the people of Ukraine. And Putin is paying a big price for his aggression, and they are part of the reason this cost is going so high. I think we're at an inflection point in history. I think, and I mean that sincerely, it occurs every several generations. I think we're in a genuine struggle between autocracies and democracies, and whether or not democracies can be sustained. And I'm going to be speaking to President Xi tomorrow, and he'll remind me that I told him, he remembers every damn thing I've said, unfortunately. But all kidding aside, we talked about the idea, he does not believe democracies can be sustained in the 21st century. Because things move so rapidly, technology is changing so much, democracies don't have time to arrive at consensus. That's why autocracies will succeed. ਤੇ ਉਧਰ ਦੂਜੇ ਪਾਸੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੀ ਇੱਕ ਵਿਸ਼ਾਲ ਰੈਲੀ ਦੇਖਣ ਨੂੰ ਮਿਲੀ ਹੈ, ਪਰ ਵੱਡੇ ਖਤਰੇ ਖੜੇ ਕਰਦੀ ਹੈ ਰੂਸ ਦੀ ਵੱਡੀ ਤੇ ਵਿਸ਼ਾਲ ਰੈਲੀ। ਸ਼ੁੱਕਰਵਾਰ ਨੂੰ ਮਾਸਕੋ ਦੇ ਇੱਕ ਫੁੱਟਬਾਲ ਸਟੇਡੀਅਮ ਵਿੱਚ ਵੱਡੀ ਰੈਲੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਯੂਕਰੇਨ ਉੱਪਰ ਹਮਲੇ ਨੂੰ ਸਹੀ ਠਹਿਰਾਇਆ।
ਸਹੀ ਠਹਿਰਾਉਂਦੇ ਜੰਗ ਕਰ ਰਹੀਆਂ ਰੂਸੀ ਫੌਜਾਂ ਦੀ ਤਾਰੀਫ ਵੀ ਕੀਤੀ ਹੈ। ਰੈਲੀ ਦੇ ਵਿੱਚ ਰੂਸੀ ਝੰਡੇ ਲਹਿਰਾਉਂਦੇ ਹਜ਼ਾਰਾਂ ਲੋਕਾਂ ਨੂੰ ਪੁਤਿਨ ਨੇ ਵਾਅਦਾ ਕੀਤਾ ਕਿ ਉਹ ਆਪਣੀਆਂ ਸਾਰੀਆਂ ਯੋਜਨਾਵਾਂ ਨੂੰ ਨੇਪਰੇ ਚੜਾਉਣਗੇ। 24 ਫਰਵਰੀ ਨੂੰ ਰੂਸੀ ਫੌਜਾਂ ਨੇ ਯੂਕਰੇਨ ਤੇ ਧਾਵਾ ਬੋਲ ਦਿੱਤਾ ਸੀ ਤੇ ਉਦੋਂ ਤੋਂ ਹੀ ਯੂਕਰੇਨੀ ਫੌਜਾਂ ਵੀ ਰੂਸੀ ਫੌਜਾਂ ਦਾ ਡਟ ਕੇ ਹੌਸਲੇ ਦੇ ਨਾਲ ਮੁਕਾਬਲਾ ਕਰ ਰਹੀਆਂ ਨੇ। ਇਸ ਹਮਲੇ ਦੇ ਜਵਾਬ ਵਿੱਚ ਪੱਛਮੀ ਦੇਸ਼ਾਂ ਨੇ ਰੂਸ ਉੱਪਰ ਕਈ ਤਰ੍ਹਾਂ ਦੀਆਂ ਪਾਬੰਦੀਆਂ ਵੀ ਲਗਾ ਦਿੱਤੀਆਂ। ਪੁਤਿਨ ਨੇ ਕਿਹਾ ਹੈ ਕਿ ਯੂਕਰੇਨ ਵਿੱਚ ਜਾਰੀ ਵਿਸ਼ੇਸ਼ ਫੌਜੀ ਆਪਰੇਸ਼ਨ ਨੇ ਰੂਸੀਆਂ ਵਿੱਚ ਏਕਤਾ ਤੇ ਇਕਜੁੱਟਤਾ ਦਾ ਹੁਲਾਰਾ ਦਿੱਤਾ ਹੈ। ਜਦੋਂ ਪੁਤਿਨ ਗੱਲ ਕਰ ਰਹੇ ਸੀ ਤਾਂ ਸਰਕਾਰੀ ਟੀਵੀ ਨੇ ਉਹਨਾਂ ਦੇ ਭਾਸ਼ਣ ਨੂੰ ਵਿੱਚ ਵਿਚਾਲੋਂ ਕੱਟ ਕੇ ਪੁਰਾਣੇ ਰਿਕਾਰਡ ਕੀਤੇ ਦੇਸ਼ ਭਗਤੀ ਦੇ ਗੀਤ ਵੀ ਚਲਾ ਦਿੱਤੇ ਸੀ, ਪਰ ਕੁਝ ਦੇਰ ਬਾਅਦ ਪੁਤਿਨ ਵਾਪਸ ਟੀਵੀ ਸਕਰੀਨ ਤੇ ਨਜ਼ਰ ਆਏ। ਨਿਊਜ਼ ਏਜੰਸੀ ਨੇ ਰੂਸੀ ਸੰਸਦ ਦੇ ਬੁਲਾਰੇ ਦਿਮਿਤਰੀ ਪੇਸਕੋਵ ਦਾ ਹਵਾਲਾ ਦਿੰਦਿਆਂ ਲਿਖਿਆ ਕਿ ਕਿਸੇ ਤਕਨੀਕੀ ਖਰਾਬੀ ਕਾਰਨ ਪੁਤਿਨ ਦੇ ਭਾਸ਼ਣ ਦੇ ਪ੍ਰਸਾਰਣ ਵਿੱਚ ਕਮੀ ਆਈ ਸੀ, ਪਰ ਲੱਖਾਂ ਲੋਕ ਉੱਥੇ ਗਵਾਹ ਸੀ ਕਿ ਰੂਸ ਦੇ ਰਾਸ਼ਟਰਪਤੀ ਦੀ ਹਰ ਕੋਈ ਹਮਾਇਤ ਕਰ ਰਿਹਾ। ਪਰ ਇੱਕ ਪਾਸੇ ਖਬਰਾਂ ਦਾ ਬਾਜ਼ਾਰ ਇਨ੍ਹਾਂ ਗੱਲਾਂ ਨਾਲ ਵੀ ਗਰਮ ਹੈ ਕਿ ਉੱਥੇ ਲੋਕਾਂ ਨੂੰ ਧੱਕੇ ਨਾਲ ਲਿਆਂਦਾ ਗਿਆ ਸੀ। ਹੁਣ ਲੋਕ ਧੱਕੇ ਨਾਲ ਪਹੁੰਚੇ ਸੀ ਜਾਂ ਆਪਣੀ ਮਰਜ਼ੀ ਦੇ ਨਾਲ ਪਹੁੰਚੇ ਸੀ, ਪਰ ਲੋਕਾਂ ਦਾ ਇਕੱਠ ਪੁਤਿਨ ਨੂੰ ਇਹ ਸੋਚਣ ਲਈ ਮਜਬੂਰ ਕਰ ਰਿਹਾ ਸੀ ਕਿ ਹਾਂ, ਰੂਸ ਦੇ ਲੋਕ ਉਹਨਾਂ ਦੇ ਨਾਲ ਨੇ। ਜੋ ਹਮਲਾ ਹੈ, ਜੋ ਰੂਸੀ ਹਮਲਾ ਰੂਸ ਦੇ ਪੁਤਿਨ ਦੇ ਦੁਆਰਾ ਸ਼ੁਰੂ ਕੀਤਾ ਗਿਆ, ਉਸ ਦਾ ਸਾਥ ਰੂਸੀ ਲੋਕ ਵੀ ਦੇ ਰਹੇ ਨੇ। Так получилось, что начало операции совпало, совершенно случайно совпало с днем рождения одного из наших выдающихся военно... Вперед, Россия! Вперед, Россия! Вперед, Россия! Вперед, Россия! Вперед, Россия! Вперед, Россия! В этом слове источник силы. Повторяем: вперед, Россия! ਪੁਤਿਨ ਨੇ ਕਿਹਾ ਕਿ ਯੂਕਰੇਨ ਵਿੱਚ ਫੌਜੀ ਕਾਰਵਾਈ ਤਾਂ ਜ਼ਰੂਰੀ ਸੀ, ਕਿਉਂਕਿ ਅਮਰੀਕਾ ਰੂਸ ਨੂੰ ਡਰਾਉਣ ਦੇ ਲਈ ਯੂਕਰੇਨ ਦਾ ਇਸਤੇਮਾਲ ਕਰ ਰਿਹਾ ਸੀ ਤੇ ਰੂਸ ਦੇ ਲਈ ਯੂਕਰੇਨ ਵਿੱਚ ਰੂਸੀ ਭਾਸ਼ਾ ਬੋਲਣ ਵਾਲੇ ਆਬਾਦੀ ਦੀ ਨਸਲਕੁਸ਼ੀ ਰੋਕਣਾ ਜ਼ਰੂਰੀ ਸੀ। ਯੂਕਰੇਨ ਦਾ ਕਹਿਣਾ ਹੈ ਕਿ ਉਹ ਆਪਣੀ ਹੋਂਦ ਦੀ ਲੜਾਈ ਲੜ ਰਿਹਾ ਹੈ। ਉਸਨੇ ਰੂਸ ਦੇ ਨਸਲਕੁਸ਼ੀ ਦੇ ਦਾਅਵਿਆਂ ਨੂੰ ਬਕਵਾਸ ਆਖਿਆ। ਪੱਛਮੀ ਮੁਲਕਾਂ ਦਾ ਕਹਿਣਾ ਹੈ ਕਿ ਉਹਨਾਂ ਤੇ ਰੂਸ ਵਿੱਚ ਵੰਡੀਆਂ ਪਾਉਣ ਦਾ ਇਲਜ਼ਾਮ ਸਰਾਸਰ ਮਨ ਘੜਤ ਹੈ। ਜਿਸ ਸਟੇਜ ਤੇ ਪੁਤਿਨ ਨੇ ਭਾਸ਼ਣ ਦਿੱਤਾ, ਉਸ ਨੂੰ ਨਾਜ਼ੀਵਾਦੀ ਰਹਿਤ ਦੁਨੀਆ ਦੇ ਲਈ ਅਤੇ ਸਾਡੇ ਰਾਸ਼ਟਰਪਤੀ ਲਈ ਵਰਗੇ ਸਲੋਗਨਾਂ ਦੇ ਨਾਲ ਸਜਾਇਆ ਗਿਆ ਸੀ। ਇਹ ਉਹੀ ਸਟੇਡੀਅਮ ਸੀ ਜਿੱਥੇ 2018 ਦੇ ਵਿੱਚ ਫੁੱਟਬਾਲ ਦਾ ਵਰਲਡ ਕੱਪ ਆਯੋਜਿਤ ਕੀਤਾ ਗਿਆ ਸੀ। ਯੂਕਰੇਨ ਉੱਪਰ ਲਗਾਤਾਰ ਕੀਤੇ ਜਾ ਰਹੇ ਹਮਲਿਆਂ ਤੋਂ ਬਾਅਦ ਰੂਸ ਉੱਪਰ ਪੱਛਮੀ ਦੇਸ਼ਾਂ ਵੱਲੋਂ ਲਗਾਈਆਂ ਜਾ ਰਹੀਆਂ ਪਾਬੰਦੀਆਂ ਦਾ ਸਿਲਸਿਲਾ ਤੇਜ਼ ਹੋ ਗਿਆ। ਰੂਸੀ ਹਵਾਈ ਹਮਲੇ ਤੇ ਬੰਬਾਰੀ ਹੁਣ ਰਾਜਧਾਨੀ ਕੀਵ ਅਤੇ ਇਰਦ-ਗਿਰਦ ਦੇ ਇਲਾਕਿਆਂ ਤੱਕ ਵੀ ਪਹੁੰਚ ਗਈ ਹੈ। ਦੱਖਣ ਵਿੱਚ ਪੈਂਦੇ ਮੈਰੀਓਪੋਲ ਇਸ ਸ਼ਹਿਰ ਨੇ ਸਭ ਤੋਂ ਵੱਧ ਤਬਾਹੀ ਦੇਖੀ ਹੈ। ਮੈਰੀਓਪੋਲ ਦੇ ਇੱਕ ਥੀਏਟਰ ਉੱਪਰ ਜ਼ਬਰਦਸਤ ਰੂਸੀ ਹਮਲਾ ਹੋਇਆ, ਜਿਸ ਵਿੱਚ ਪੂਰੀ ਇਮਾਰਤ ਤਬਾਹ ਹੋ ਗਈ ਹੈ। ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਦੇ ਮੁਤਾਬਿਕ ਥੀਏਟਰ ਬਿਲਡਿੰਗ ਵਿੱਚੋਂ ਹੁਣ ਤੱਕ 130 ਲੋਕਾਂ ਨੂੰ ਜਿੰਦਾ ਬਾਹਰ ਕੱਢਿਆ ਜਾ ਚੁੱਕਿਆ ਹੈ ਤੇ ਇੱਕ ਆਨਲਾਈਨ ਸੰਬੋਧਨ ਵਿੱਚ ਜ਼ੈਲੈਂਸਕੀ ਨੇ ਕਿਹਾ ਕਿ ਰੂਸ ਦੇ ਵੱਲੋਂ ਲਗਾਤਾਰ ਹੋ ਰਹੇ ਹਮਲਿਆਂ ਕਾਰਨ ਆਮ ਲੋਕਾਂ ਨੂੰ ਯੁੱਧ ਪ੍ਰਭਾਵਿਤ ਸਥਾਨ ਤੋਂ ਬਾਹਰ ਨਿਕਲਣ ਦੇ ਲਈ ਸੁਰੱਖਿਅਤ ਲਾਂਘੇ ਸਥਾਪਿਤ ਨਹੀਂ ਹੋ ਪਾ ਰਹੇ। ਹੁਣ ਦੂਜੇ ਪਾਸੇ 3 ਬਾਲਟਿਕ ਦੇਸ਼ਾਂ ਨੇ ਯੂਕਰੇਨ ਦੇ ਨਾਲ ਇਕਜੁੱਟਤਾ ਦਾ ਇਜ਼ਹਾਰ ਕਰਦਿਆਂ ਰੂਸੀ ਦੂਤਾਵਾਸ ਦੇ ਮੁਲਾਜ਼ਮਾਂ ਨੂੰ ਕੱਢ ਦਿੱਤਾ ਹੈ। ਲਿਥੂਏਨੀਆ ਦੇ ਵਿਦੇਸ਼ ਮੰਤਰਾਲੇ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਰੂਸੀ ਸਟਾਫ ਦੀ ਹੁਣ ਉਹਨਾਂ ਦੇ ਮੁਲਕ ਵਿੱਚ ਜਗ੍ਹਾ ਨਹੀਂ, ਉਹਨਾਂ ਨੂੰ ਅਸਵੀਕਾਰਯੋਗ ਸ਼੍ਰੇਣੀ ਦੇ ਵਿੱਚ ਪਾ ਦਿੱਤਾ ਹੈ। ਐਸਟੋਨੀਆ ਨੇ ਵੀ ਸ਼ੁੱਕਰਵਾਰ ਨੂੰ ਐਲਾਨ ਕੀਤਾ ਕਿ ਰਾਜਧਾਨੀ ਟੈਲਿੰਗ ਦੇ ਵਿੱਚ ਮੌਜੂਦ ਰੂਸੀ ਦੂਤਾਵਾਸ ਦੇ ਸਟਾਫ ਨੂੰ ਮੁਲਕੋਂ ਬਾਹਰ ਹੋਣ ਦੇ ਨਿਰਦੇਸ਼ ਜਾਰੀ ਹੋ ਚੁੱਕੇ ਹਨ। ਬੁਲਗਾਰੀਆ ਨੇ ਵੀ 10 ਰੂਸੀ ਡਿਪਲੋਮੈਟਸ ਨੂੰ ਅਸਵੀਕਾਰਯੋਗ ਸ਼੍ਰੇਣੀ ਵਿੱਚ ਪਾਉਣ ਦਾ ਐਲਾਨ ਕਰ ਦਿੱਤਾ ਤੇ ਉਹਨਾਂ ਨੂੰ ਮੁਲਕ ਤੋਂ ਬਾਹਰ ਕਰਨ ਦੀ ਮੰਗ ਕੀਤੀ ਹੈ। ਬੁਲਗਾਰੀਆ ਦੇ ਵਿਦੇਸ਼ ਮੰਤਰਾਲੇ ਨੇ ਕਿਹਾ ਹੈ ਕਿ ਇਹ ਬੇਦਖਲੀਆਂ ਬਾਰੇ ਪ੍ਰਧਾਨ ਮੰਤਰੀ ਕਿਰਿਲ ਨਾਲ ਵੀ ਸਲਾਹ ਕੀਤੀ ਗਈ ਹੈ। ਜਰਮਨੀ ਦੀ ਵਿਦੇਸ਼ ਮੰਤਰੀ ਐਨਾਲੈਨਾ ਬੇਰਬੌਕ ਨੇ ਸੰਕੇਤ ਦਿੱਤੇ ਨੇ ਕਿ ਉਹਨਾਂ ਦਾ ਦੇਸ਼ ਰੂਸੀ ਤੇਲ ਤੇ ਪਾਬੰਦੀ ਲਗਾਉਣ ਤੇ ਵਿਚਾਰ ਕਰ ਰਿਹਾ ਹੈ। ਇਸ ਭਾਸ਼ਣ ਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਵੇਂ ਅਜਿਹਾ ਕਰਨਾ ਮੁਸ਼ਕਿਲ ਹੋਵੇ, ਪਰ ਆਰਥਿਕ ਤੇ ਐਨਰਜੀ ਨਿਰਭਰਤਾ ਕਾਰਨ ਕੋਈ ਪੱਖ ਚੁਣਨਾ ਅਤੇ ਚੁੱਪ ਨਾ ਰਹਿਣਾ ਬਹੁਤ ਜ਼ਰੂਰੀ ਹੈ। ਉਧਰ ਦੂਜੇ ਪਾਸੇ ਯੂਕਰੇਨ ਦੇ ਰਾਸ਼ਟਰਪਤੀ ਦੇ ਨਾਲ ਵੀ ਮੁਲਾਕਾਤਾਂ ਹੋ ਰਹੀਆਂ ਨੇ। ਉਹਨਾਂ ਦੇ ਨਾਲ ਵੀ ਦੇਸ਼ ਜਿਹੜੇ ਨੇ ਇਕਜੁੱਟਤਾ ਦੀ ਗੱਲ ਕਰ ਰਹੇ ਨੇ, ਉਹਨਾਂ ਦੇ ਨਾਲ ਹੋਣ ਦੀ ਹਿੰਮਤ ਜਤਾ ਰਹੇ ਨੇ। ਜ਼ੈਲੈਂਸਕੀ ਲਗਾਤਾਰ ਮੀਟਿੰਗਾਂ ਕਰ ਰਹੇ ਨੇ। Ці люди, ми їм абсолютно, цим країнам і лідерам цих країн, ми абсолютно... Sądzę, że potrzebna jest misja pokojowa NATO, ewentualnie jeszcze jakiegoś szerszego układu międzynarodowego, ale taka misja, która będzie w stanie także się obronić i która będzie działała na terenie Ukrainy.
And the European Union has to give very quickly a candidate status, and more than this, has to invite Ukraine to the European Union and all the defensive weapons to defend your homes. We are here because you're fighting also our fight. You're not only defending your homeland, you're not only defending the territory of the Ukraine and of the Europe, you're also defending something which we are calling fundamental European values. Freedom, democracy, the right of every person to choose their own life, and every country to be sovereign and to choose its own path. Probably the main goal of our visit, or main message of our mission, is to say you are not alone. Our countries stand with you. Europe stand with your country. ਯੂਕਰੇਨ ਦੇ ਪ੍ਰਧਾਨ ਮੰਤਰੀ ਜ਼ੈਲੈਂਸਕੀ ਲਗਾਤਾਰ ਮੀਟਿੰਗਾਂ ਕਰ ਰਹੇ ਨੇ ਤੇ ਦੂਜੇ ਪਾਸੇ ਕੈਨੇਡਾ ਦੀ ਫੈਡਰਲ ਸਰਕਾਰ ਨੇ ਯੂਕਰੇਨੀ ਨਾਗਰਿਕਾਂ ਦੇ ਲਈ ਸ਼ੁਰੂ ਕੀਤੇ ਵਿਸ਼ੇਸ਼ ਇਮੀਗ੍ਰੇਸ਼ਨ ਪ੍ਰੋਗਰਾਮ ਦਾ ਐਲਾਨ ਕਰ ਦਿੱਤਾ ਹੈ, ਜਿਸ ਦੇ ਯੂਕਰੇਨੀ ਰਿਫਿਊਜੀ 3 ਸਾਲ ਤੱਕ ਕੈਨੇਡਾ ਕੇ ਰਹਿ ਸਕਦੇ ਨੇ ਤੇ ਕੰਮ ਕਰ ਸਕਦੇ ਨੇ। ਕੈਨੇਡਾ ਯੂਕਰੇਨ ਆਥੋਰਾਈਜ਼ੇਸ਼ਨ ਫॉर ਐਮਰਜੈਂਸੀ ਟਰੈਵਲ ਪ੍ਰੋਗਰਾਮ ਦੇ ਅਧੀਨ ਕੈਨੇਡੀਅਨ ਵੀਜ਼ੇ ਦੀਆਂ ਬਹੁਤ ਸਾਰੀਆਂ ਖਾਸ ਸ਼ਰਤਾਂ ਨੂੰ ਹਟਾ ਦਿੱਤਾ ਗਿਆ। ਬਿਨੇਕਾਰਾਂ ਕੋਲ ਵੈਧ ਪਾਸਪੋਰਟ ਹੋਣਾ ਵੀ ਜ਼ਰੂਰੀ ਨਹੀਂ। ਕਿਸੇ ਵੀ ਨਾਗਰਿਕਤਾ ਵਾਲੇ ਯੂਕਰੇਨੀ ਰਿਫਿਊਜੀਆਂ ਦੇ ਪਰਿਵਾਰਕ ਮੈਂਬਰ ਵੀ ਇਸ ਪ੍ਰੋਗਰਾਮ ਦੇ ਤਹਿਤ ਟੈਂਪਰੇਰੀ ਕੈਨੇਡੀਅਨ ਰੈਜ਼ੀਡੈਂਸੀ ਦੇ ਲਈ ਅਪਲਾਈ ਕਰ ਸਕਦੇ ਆ। ਇਮੀਗ੍ਰੇਸ਼ਨ ਮਿਨਿਸਟਰ ਸ਼ਾਨ ਫਰੇਜ਼ਰ ਨੇ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਕਿ ਯੂਕਰੇਨੀ ਲੋਕ ਉਹਨਾਂ ਕਦਰਾਂ ਕੀਮਤਾਂ ਦੀ ਰਾਖੀ ਲਈ ਲੜ ਰਹੇ ਨੇ ਜਿਨ੍ਹਾਂ ਕਦਰਾਂ ਕੀਮਤਾਂ ਨੂੰ ਕੈਨੇਡਾ ਦੇ ਲਈ ਵੀ ਅਹਿਮ ਮੰਨਿਆ ਗਿਆ। ਕੈਨੇਡਾ ਇਹਨਾਂ ਪਰਿਵਾਰਾਂ ਨੂੰ ਇੱਕ ਸੁਰੱਖਿਅਤ ਪਨਾਹਗਾਹ ਪ੍ਰਦਾਨ ਕਰਦਾ ਰਹੇਗਾ। 3 ਹਫ਼ਤੇ ਪਹਿਲਾਂ ਯੂਕਰੇਨ ਉੱਪਰ ਹੋਏ ਰੂਸੀ ਹਮਲੇ ਤੋਂ ਬਾਅਦ ਯੂਕਰੇਨ ਤੋਂ ਨਿਕਲ ਰਹੇ ਲੋਕਾਂ ਕਰਕੇ ਗੁਆਂਢੀ ਦੇਸ਼ਾਂ ਵਿੱਚ ਜ਼ਬਰਦਸਤ ਰਿਫਿਊਜੀ ਸੰਕਟ ਵੀ ਪੈਦਾ ਹੋ ਗਿਆ ਤੇ ਹੁਣ ਤੱਕ ਕਰੀਬ 3 ਮਿਲੀਅਨ ਯੂਕਰੇਨੀ ਆਪਣੀ ਜਾਨ ਬਚਾਉਂਦੇ ਯੂਕਰੇਨ ਤੋਂ ਭੱਜ ਕੇ ਨਾਲ ਲੱਗਦੇ ਦੇਸ਼ਾਂ ਵਿੱਚ ਕੂਚ ਕਰ ਚੁੱਕੇ ਨੇ। ਕੈਨੇਡਾ ਸਰਕਾਰ ਨੇ ਅਣਗਿਣਤ ਤਾਦਾਦ ਦੇ ਵਿੱਚ ਯੂਕਰੇਨੀ ਰਿਫਿਊਜੀਆਂ ਨੂੰ ਸਵੀਕਾਰ ਕਰਨ ਦਾ ਅਹਿਦ ਕੀਤਾ ਸੀ। ਕੈਨੇਡਾ ਦੇ ਵਿੱਚ ਮੌਜੂਦ ਯੂਕਰੇਨੀ ਨਾਗਰਿਕ ਆਪਣੀ ਰਿਹਾਇਸ਼ ਦੀ ਮਿਆਦ ਵਧਾਉਣ ਦੇ ਲਈ ਵੀ ਅਪਲਾਈ ਕਰ ਸਕਦੇ ਨੇ। ਸਰਕਾਰ ਦਾ ਕਹਿਣਾ ਹੈ ਕਿ ਯੂਕਰੇਨੀ ਬਿਨੇਕਾਰਾਂ ਦੇ ਲਈ ਇਮੀਗ੍ਰੇਸ਼ਨ ਅਰਜ਼ੀਆਂ ਨਾਲ ਸੰਬੰਧਿਤ ਫੀਸ ਵੀ ਹਟਾ ਦਿੱਤੀ ਜਾਵੇਗੀ। ਸਰਕਾਰ ਨੇ ਜੌਬਸ ਫॉर ਯੂਕਰੇਨ ਨਾਂ ਦੀ ਇੱਕ ਵੈਬਸਾਈਟ ਵੀ ਸ਼ੁਰੂ ਕੀਤੀ ਹੈ ਜਿਸ ਵਿੱਚ ਨੌਕਰੀਦਾਤਾ ਯੂਕਰੇਨੀਆਂ ਨੂੰ ਨੌਕਰੀ ਤੇ ਰੱਖਣ ਦੇ ਲਈ ਜੌਬਸ ਪੋਸਟ ਕਰ ਸਕਦੇ ਨੇ। ਬਿਨੇਕਾਰਾਂ ਨੂੰ ਬਾਇਓਮੈਟ੍ਰਿਕ ਤੇ ਬੈਕਗ੍ਰਾਉਂਡ ਚੈੱਕ ਪ੍ਰਕਿਰਿਆ ਵਿੱਚੋਂ ਗੁਜ਼ਰਨਾ ਹੋਵੇਗਾ। ਯੂਕਰੇਨੀ ਬਿਨੇਕਾਰਾਂ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕੋਵਿਡ-19 ਵੈਕਸੀਨੇਸ਼ਨ ਸ਼ਰਤਾਂ ਤੋਂ ਛੋਟ ਮਿਲੇਗੀ, ਪਰ ਸਰਕਾਰ ਦਾ ਕਹਿਣਾ ਹੈ ਕਿ ਸਾਰੇ ਰਿਫਿਊਜੀ ਬਾਕੀ ਦੀਆਂ ਪਬਲਿਕ ਹੈਲਥ ਰੋਕਾਂ ਦੇ ਪਾਤਰ ਹੋਣਗੇ ਜਿਸ ਵਿੱਚ ਕੋਵਿਡ ਟੈਸਟਿੰਗ ਤੇ ਕੁਆਰੰਟਾਈਨ ਵੀ ਸ਼ਾਮਿਲ ਹੋਏਗੀ। ਆਓ ਦੇਖਦੇ ਹਾਂ ਪ੍ਰਧਾਨ ਮੰਤਰੀ ਟਰੂਡੋ ਦਾ ਕੀ ਕਹਿਣਾ ਹੈ। The response that we put forward today was built on our experience with the refugee crisis in Syria. When in 2015 we accelerated processes for people to come to Canada quickly, we created new processes that we are drawing on in this particular situation. But we also know that situations are very different from one conflict or one challenge to another. The Syrian refugee conflict featured people coming from displaced persons camps in Jordan, in Lebanon, and in Turkey. So they weren't in Syria. They've been established for many years in these displaced persons camps, and we brought people over using measures that were tailored for that situation. In Afghanistan last summer, the challenge was actually getting people out of the country to safe third countries so we could process them and get them to come in Canada. We've now accepted around 8,000. We are very much on track to getting to the 40,000 over the coming years. But it took a separate set of measures. In this situation, the challenge that we're focused on is getting people not from Ukraine directly to Canada, because they are fleeing to countries like Poland, Romania, Moldova, other countries like that, where we are then able to work with them in the relative stability of a peaceful neighboring country to process as quickly as possible and bring them to Canada. And that's where this measure that will take 2 weeks to be able to get them emergency travel authorization, that will not just allow them to come quickly to Canada, but to study, to work,
to rebuild their lives to a certain extent, either while they wait to return home to Ukraine or to start a new life in Canada. Every situation is different, but every new situation, we are guided by the same values, the same principles, but adjust to what the needs are on the ground. ਤੇ ਉਧਰ ਰੂਸ ਦੇ ਯੂਕਰੇਨ ਉੱਤੇ ਹਮਲੇ ਦੇ ਨਾਲ ਵਿਸ਼ਵ ਨੂੰ ਇੱਕ ਵਾਰ ਦੁਬਾਰਾ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ। ਸਮੁੱਚਾ ਯੂਰਪ ਭੈਭੀਤ ਹੈ ਤੇ ਨਾਟੋ ਦੀ ਸ਼ਕਤੀ ਵੱਲ ਆਸਾਂ ਭਰੀਆਂ ਨਜ਼ਰਾਂ ਦੇ ਨਾਲ ਦੇਖਿਆ ਜਾ ਰਿਹਾ ਹੈ। ਰੂਸ ਦੇ ਮਾੜੇ ਇਰਾਦੇ ਸਿਰਫ ਯੂਕਰੇਨ ਲਈ ਨਹੀਂ, ਸਗੋਂ ਵਿਸ਼ਵ ਸ਼ਾਂਤੀ ਦੇ ਲਈ ਖਤਰਾ ਹਨ। ਕੈਨੇਡਾ ਨੂੰ ਰੂਸ ਤੋਂ ਆਰਕਟਿਕ ਖੇਤਰ ਦੇ ਵਿੱਚ ਖਤਰੇ ਬਾਰੇ ਗੱਲ ਕੋਈ ਲੁਕੀ ਛਿਪੀ ਨਹੀਂ ਹੈ। ਠੰਡੀ ਜੰਗ ਦੇ ਦਿਨਾਂ ਤੋਂ ਹੀ ਰੂਸ ਇਸ ਇਲਾਕੇ ਵਿੱਚ ਜੰਗੀ ਬੇਸ ਬਣਾ ਕੇ ਕੈਨੇਡਾ ਲਈ ਚੁਣੌਤੀ ਬਣਿਆ ਆ ਰਿਹਾ ਹੈ। ਅੰਦਾਜ਼ਾ ਹੈ ਕਿ ਵਿਸ਼ਵ ਦਾ 13% ਤੇਲ, 30% ਗੈਸ ਤੇ ਵੱਡੀ ਮਾਤਰਾ ਵਿੱਚ ਯੂਰੇਨੀਅਮ, ਸੋਨਾ, ਹੀਰੇ ਜਵਾਹਰਾਤ ਦੇ ਭੰਡਾਰ ਇਸ ਇਲਾਕੇ ਵਿੱਚ ਹਨ, ਜਿਨ੍ਹਾਂ ਦਾ ਹਾਲੇ ਪਤਾ ਨਹੀਂ ਲਗਾਇਆ ਜਾ ਸਕਿਆ। ਰੂਸ ਦਾ ਇਰਾਦਾ ਸਿਰਫ ਇੱਕ ਕੁਦਰਤੀ ਖਣਿਜਾਂ ਉੱਪਰ ਕਬਜ਼ਾ ਕਰਨਾ ਹੀ ਨਹੀਂ, ਸਗੋਂ ਕੈਨੇਡਾ ਦੀ ਚੈਨ ਦੀ ਨੀਂਦ ਖਰਾਬ ਕਰਨਾ ਵੀ ਹੈ। First and foremost, information is key in any war, because in order for soldiers to go and to fight, they need to know why they're fighting. And if you look at what Russia has done, they've decided to fabricate and manipulate facts to justify their war, because there's no justification for the further invasion of Ukraine. And they started doing it before the war. At the beginning, although all the intelligence was telling us and the information was clear that there were troops that were being gathered more and more at the Ukraine border, they were saying, no, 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 we don't want to start a war. Clearly, the West is panicking for no good reason. Once the war started, then we saw the entire narratives about denazification, like you mentioned, Janice, the question of a genocide being done in the Donbass and Luhansk, and really bombarding Russian people with information that was clearly false narratives and clear propaganda. And then they decided to even go further and really make sure that there would be no independent media voices within Russia, and they're really cramping down on protest and people that have different types of views. So the question of freedom of expression at this point is pretty much null in Russia. Meanwhile, on the West side, I think that the strategy that the US in particular used, which was declassifying information, intelligence, was really important. I think it helped to prevent the war for some time, and it helped Ukrainians get ready, particularly on the military side, but also us as governments to be ready for what was coming up, because clearly this was changing Putin's scenarios. I think also it helped unite Europeans and North Americans on the issue, which was really important. And I think also that it was important for people to get to know in general what was happening. And Blinken's speech at the UN, when he said, I'm here not to start a war, but to prevent a war, was a powerful one. I think also, though, that the propaganda is not only happening in Russia, it's happening on new virtual battlegrounds, which are our social media companies. I was talking to the president of Moldova, Janice, Maya Sandu, young woman, very intelligent, democratically elected. She was saying that her government is under really important propaganda because the Russian regime is trying to vilify Ukrainian refugees by saying they're violent and aggressive to turn Moldovans against them. Well, we know Moldova is just next to Ukraine, and they've seen more than 250,000 Ukraine refugees going through them. And the goal of the Russian regime is to definitely turn the democracy in Moldova and to really make it even more into the Russian sphere. So what Canada will be doing, and what I want to make sure that we push even more, Janice, is
social media companies need to do more to prevent propaganda and to counter any form of disinformation. They're not technological companies, they're content producers. And they have a responsibility and they have to step up to the plate. And that's what I will be addressing in the coming weeks, because it's important Canada takes that issue to the world. ਬੀਤੇ ਦਿਨੀ ਯੂਕਰੇਨ ਦੇ ਰਾਸ਼ਟਰਪਤੀ ਵੋਲਦੀਮੀਰ ਜ਼ੈਲੈਂਸਕੀ ਨੇ ਕੈਨੇਡੀਅਨ ਹਾਊਸ ਆਫ ਕਾਮਨਸ ਨੂੰ ਵੀ ਸੰਬੋਧਨ ਕੀਤਾ ਸੀ, ਜਿਸ ਦੌਰਾਨ ਯੂਕਰੇਨ ਵਿੱਚ ਰੂਸੀ ਹਮਲੇ ਦੀ ਗੰਭੀਰਤਾ ਨੂੰ ਸਮਝਾਉਣ ਦੇ ਲਈ ਉਸਨੇ ਇੱਕ ਰਿਫਲੈਕਟਿਵ ਸਟੇਟਮੈਂਟ ਆਖੀ ਸੀ। ਉਸਨੇ ਕੈਨੇਡੀਅਨ ਪਾਰਲੀਮੈਂਟ ਨੂੰ ਸਵਾਲ ਕੀਤਾ ਕਿ ਜੇ ਕੱਲ੍ਹ ਨੂੰ ਰੂਸੀ ਫੌਜ CN ਟਾਵਰ ਤੇ ਬੰਬ ਸੁੱਟੇ ਤਾਂ ਤੁਸੀਂ ਕੀ ਕਰੋਗੇ? ਵੈਨਕੂਵਰ ਦੇ ਵਿੱਚ ਤਬਾਹੀ ਮਚਾਵੇ ਤਾਂ ਤੁਸੀਂ ਕੀ ਕਰੋਗੇ? ਇੱਕ ਕੌੜੇ ਸਵਾਲ ਬਾਰੇ ਪ੍ਰਤੀਕਰਮ ਦਿੰਦੇ ਹੋਏ ਮੈਲਨੀ ਜੋਲੀ ਦਾ ਬਿਆਨ ਸਾਹਮਣੇ ਆਇਆ ਸੀ। ਕੈਨੇਡਾ ਕੋਲ ਕੋਈ ਵੀ ਮਿਲਟਰੀ ਸ਼ਕਤੀ ਨਹੀਂ ਹੈ। ਹੁਣ ਇਹੋ ਜਿਹੇ ਬਿਆਨ ਦੇਸ਼ ਦੇ ਹਿੱਤਾਂ ਦੀ ਪੂਰਤੀ ਨਹੀਂ ਕਰਦੇ, ਸਗੋਂ ਨੁਕਸਾਨ ਕਰਦੇ ਆ। ਅਫਗਾਨਿਸਤਾਨ ਜੰਗ ਵਿੱਚ 158 ਕੈਨੇਡੀਅਨ ਫੌਜੀਆਂ ਨੇ ਸ਼ਹਾਦਤ ਦਿੱਤੀ ਸੀ ਕਿ ਇਹ ਸ਼ਹੀਦਾਂ ਦੇ ਪਰਿਵਾਰਾਂ ਲਈ ਮੈਲਨੀ ਜੋਲੀ ਦਾ ਬਿਆਨ ਮਾਨਸਿਕ ਦੁੱਖ ਦੇਣ ਵਾਲਾ ਨਹੀਂ ਹੋਵੇਗਾ। ਅਜਿਹੇ ਵਿੱਚ ਸੋਚ ਸਮਝ ਕੇ ਫੈਸਲੇ ਲੈਣ ਦੀ ਲੋੜ ਹੈ। ਕੈਨੇਡਾ ਨੂੰ ਸੋਚ ਸਮਝ ਕੇ ਫੈਸਲੇ ਲੈਣ ਦੀ ਲੋੜ ਹੈ ਕਿ ਅਸੀਂ ਕੀ ਰੋਲ ਨਿਭਾਉਣਾ ਹੈ, ਕਿਹੋ ਜਿਹਾ ਰੋਲ ਨਿਭਾਉਣਾ ਹੈ। ਇੱਕ ਮਜ਼ਬੂਤ ਫੌਜ ਹਰ ਦੇਸ਼ ਦਾ ਮਾਣ ਹੁੰਦੀ ਹੈ ਤੇ ਫੌਜ ਦੇ ਰੋਲ ਨੂੰ ਛੋਟਾ ਕਰਕੇ ਵੇਖਣਾ ਅਤੇ ਕੌਮੀ ਰੱਖਿਆ ਨੂੰ ਲੈ ਕੇ ਅਵੇਸਲਾਪਨ ਵਿਖਾਉਣਾ ਕਿਸੇ ਵੀ ਮੁਲਕ ਦੇ ਲਈ ਖਤਰਨਾਕ ਹੋ ਸਕਦਾ ਹੈ। ਹੁਣ ਕਿਸ ਤਰ੍ਹਾਂ ਦੇ ਕਦਮ ਕੈਨੇਡਾ ਸਰਕਾਰ ਚੱਕਦੀ ਹੈ, ਅਮਰੀਕਾ ਸਰਕਾਰ ਚੱਕਦੀ ਹੈ, ਅਮਰੀਕਾ ਕਿਹੜਾ ਕਦਮ ਚੁੱਕਦਾ ਹੈ? ਅਮਰੀਕਾ ਦੇ ਰਾਸ਼ਟਰਪਤੀ ਦੇ ਵੱਲੋਂ ਉਧਰ ਚੀਨ ਦੇ ਰਾਸ਼ਟਰਪਤੀ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਹੁਣ ਇਹ ਆਪਸ ਦੇ ਵਿੱਚ ਰਲ ਕੇ ਉਹ ਜੰਗ ਨੂੰ ਹਟਾਉਂਦੇ ਆ ਜਾਂ ਜੰਗ ਨੂੰ ਹੋਰ ਵਧਾਵਾ ਦਿੰਦੇ ਆ। ਇਹ ਜੰਗ ਕਿੱਥੇ ਲਿਆ ਕੇ ਦੁਨੀਆ ਨੂੰ ਖੜਾ ਕਰ ਦੇਵੇਗੀ, ਆਉਣ ਵਾਲਾ ਸਮਾਂ ਦੱਸੇਗਾ। ਇਨਫੋਰਮੇਸ਼ਨ ਅਸੀਂ ਤੁਹਾਡੇ ਤੱਕ ਇਸੇ ਤਰ੍ਹਾਂ ਪਹੁੰਚਾਉਂਦੇ ਰਵਾਂਗੇ। ਦੇਖਦੇ ਰਹੋ ਸਾਂਝਾ TV ਤੇ ਮੈਨੂੰ ਅਰਸ਼ਦੀਪ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।